खालसा टीवी चैनल न्यू चंडीगढ़ वालों मैं थोड़ा रविंदर सिंह बजीतवर इलाके दियां मुख्य सार अंश खबरां लेके हाजिर हाँ। मोहाली जिले के चंडीगढ़ नेड़ियां पहाड़ियां विच बसदे पंज पिंड जो माजरियां दे नां नाल बोलदे हन इत्थे शाम लत जमीन दा तो वड्डी पद्धर ते फेर बदल घपला होया सी कि कुछ धनाट व्यक्तियां वल्लों माल विभाग नाल मिल के उन्हां दी रजिस्ट्रियां करवा लईआं गईआं सन जिस दा मामला उजागर होण तो बाद विजिलेंस विभाग वल्लों नायब तहसीलदार माजरी वरिंदर सिंह धूत कनगो पटवारी कुछ होर ध्यानहट व्यक्ति ते दलालां नूं गिरफ़्तार किया गया सी। इह मामले चलते हुए बाद दे विच अज पिंड गुड़ा दे साबका सरपंच श्याम लाल जिन्हां दी कि अहम भूमिका पुलिस वल्लों दसी जा रही है ईडी वल्लों उन्हां दे घर छापेमारी करके जांच पड़ताल की गई जो भी दस्तावेज मिले उसके संबंधी उन्हां वल्लों भावें जानकारी तां अजे सांझी नहीं की गई पर उह टीम अपने नाल की लेके गई है अगले दिनों दे विच खुलासे होने की संभावना है। इस तरह ब्लाक माजरी विखे बस स्टाप जो पंचायत माजरी वल्लों साबका मंत्री जगमोहन सिंह कंग राही बनवाया गया है उसका उद्घाटन पार्लीमेंट मैंबर श्री मनीष तिवाड़ी वल्लों किया गया है। इस मौके दे उत्ते पिंड बजीदवर ढकोरा फांटवा आदिक पिंडां दे लोकां दा कहना कि जदों वह इस मार्ग तो निकलते हैं तो बसां आउटसाइड ते खड़दियां ने जिस कारण हादसों का डर रहिंदा है इसलिए कराली रोड ते भी सब तहसील के सामने एक बस स्टाप स्थापित किया जाए। इस तरह अजीत दे पत्रकार कुलवंत सिंह धमान जिन्हां दी माता स्वर्गवास हो गए ने अचानक पिछले दिन सवेरे सवेरे बैठिया वो अपने स्वास त्याग गए ने उन्होंने नाल इलाके धार्मिक समाजिक ते राजनीतिक आगुआ ने जाके दुख साझा किया। पिंड ढकोरा कलां दे सरपंच हरजीत सिंह की अगवाई दे विच कल नूं पिंड दे विच महिलावां वल्लों तियां दा मेला आयोजित किया जा रहा जिस दे विच पुरातन सभ्याचार नाल संबंधित हर रंग ढंग विखाए जाणगे। शहर कुराली तो फुटबाल टीम मवई विखे खेडण जा रही है ये बहुत ही इलाके दे विच खुशखबरी वाली गल है। बैंकां दे विच जिथे बंदा अपना धन रखण लई जांदा है जेकर उत्थे ही लुट लिया जाए तो यह चंबा हुंदा है। इहो जी मिसाल मोहाली जिले के शहर कुराली दे विच वेखण नूं सामने आई जिथे शहर के एक बजुर्ग नछत्तर सिंह ने दस्सिया कि अज वह शहर के एस बी आई बैंक दे विच पैसे जमा करवाउण गए तां काउंटर ते कुछ रूल फॉलो करदे आ उसनूं कुछ समां लग गया कि टोकन लैके इधरों उधर जाण दे विच उस तों बाद बैंक दे विच कंप्यूटर खराब हो गया जिस दे कारण जो कुछ उत्थे गाहक हाजिर सन ਉਹ ਉਹਨਾਂ ਨੂੰ ਵੇਟ ਕਰਨੀ ਪਈ। ਕੁਝ ਸਮਾਂ ਖੜਦੇ ਉਹ ਗੱਲਾਂ ਬਾਤਾਂ ਕਰਦੇ ਰਹੇ ਤਾਂ ਅਚਾਨਕ ਜਦੋਂ ਹੀ ਕੰਪਿਊਟਰ ਸਟਾਰਟ ਹੋਇਆ ਉਹ ਪੈਸੇ ਜਮ੍ਹਾਂ ਕਰਵਾਉਣ ਦੇ ਲਈ ਆਪਣੇ ਜੇਬ ਦੇ ਵਿੱਚ ਹੱਥ ਮਾਰਿਆ ਤਾਂ ਉਸ ਦੇ ਵਿੱਚ 23,000 ਰੁਪਇਆ ਗਾਇਬ ਸੀ ਜਿਸ ਦੇ ਬਾਰੇ ਉਹਨਾਂ ਦੱਸਿਆ ਕਿ ਉਹ ਮੈਨੇਜਰ ਕੋਲ ਗਏ ਤੇ ਉੱਥੇ ਜਾ ਕੇ ਉਸ ਦੇ ਨਾਲ ਇਸ ਬਾਬਤ ਗੱਲਬਾਤ ਕੀਤੀ ਪਰ ਉਹਨਾਂ ਕੋਸ਼ਿਸ਼ ਤਾਂ ਕੀਤੀ ਪਰ ਪੂਰੀ ਤਰ੍ਹਾਂ ਛਾਣਬੀਣ ਨਹੀਂ ਹੋ ਸਕੀ। उस समय जड़ो उसने दस्सिया कि इस समय के दरम्यान उसके पैसे चोरी होए ने उस तो बाद अनुसार वह स्थानक पुलिस के कोल गए तो पुलिस ने उन्होंने शिकायत दर्ज की है तो पुलिस का कहना है कि वह पूरी घोक पड़ताल कैमरिया राही करनगे अते पूरी कोशिश होगी कि दोषियों का पता लगा के उस पीड़ित बजुर्ग को उसकी बनती जो चोरी हुई रकम है वह दवाई जा सके। मैं नछत्र सिंह जी मैं बैंक में पैसे जमा कराउन गया था एस बी आई विच उत्थे मेरे 25,500 रुपया कढ लिया। हाँ भीड़ भी थी भीड़ इन्नी ज़्यादा भीड़ भी है नहीं थी भीड़ है थी बस जो लैन में मैंने पहला कहना भी तू उ मॉडल टाउन जमा करा के आ गया पैसे और जब चार नंबर काउंटर बैठता पपराली का बंदा भी हाँ और जा कहना महा भी मैं इतने कराने मैं अकाउंट मेरा इतनी है तो वह कहना फिर दुए काउंटर से जाओ कुड़ी कहनी भाई टोकन लियाओ जी
ਟੋਕਨ ਮੇਰੇ ਕੋਲ ਜਦ ਹੈ ਨਹੀਂ ਸੀ ਟੋਕਨ ਕਹਿੰਦੀ ਟੋਕਨ ਮਿਲਦਾ ਕਹਿੰਦੀ ਇੱਥੇ ਫਿਰ ਟੋਕਨ ਲੈ ਕੇ ਇਹਨਾਂ ਨੂੰ ਕੈਮਰੇ ਬੰਦ ਕੰਪਿਊਟਰ ਬੰਦ ਹੋ ਗਿਆ ਬਾਬੇ ਖੜ੍ਹੇ ਰਹੇ ਉੱਥੇ ਬਹੁਤ ਘੰਟਾ ਅੱਧਾ ਪੌਣਾ ਘੰਟਾ ਖੜ੍ਹੇ ਰਹੇ ਬਾਬੇ ਜਦ ਨੂੰ ਆਇਆ ਜਦ ਪੈਸੇ ਫਿਰ ਨਾ ਲਾਈਨ ਤਾਂ ਹੈ ਨਹੀਂ ਉੱਦਾਂ ਹੀ ਖੜ੍ਹੇ ਤੇ ਬੰਦੇ ਜਿੱਦਾਂ ਖੜ੍ਹੇ ਸੀ ਨੇੜੇ ਤੇ ਆਲੇ ਜਿਹੜਾ ਇੱਦਾਂ ਖੜ੍ਹੇ ਸੀ ਜਿੱਦਾਂ ਐਂ ਖੜ੍ਹੇ ਬਸ ਮੈਂ ਮਰੀਜ਼ ਕੋ ਗਿਆ ਤਾ ਜੀ ਬਸ ਮਰੀਜ਼ ਨੇ ਫਿਰ ਵੀਡੀਓ ਦਿਖਾਈ ਤੀ ਉਹ ਮੇਰੇ ਆਪ ਸਮਝ ਵੀ ਨਾ ਆਈ ਫਿਰ ਉਹ ਕਹਿੰਦਾ ਵੀ ਤੁਸੀਂ 4 ਵਜੇ ਆਏ ਹੋ ਵੀ 4 ਵਜੇ ਮੁੰਡਾ ਗਿਆ ਤਾ ਜੀ ਫਿਰ ਉੱਥੇ 13 ਮਿੰਟ ਦੀ ਵੀਡੀਓ ਕਹਿੰਦਾ ਮੁੰਡਾ ਕਹਿੰਦਾ ਵੀ ਦਿਖਾਈ ਨਹੀਂ ਫਿਰ ਉਹ ਤੋਂ ਬਾਅਦ ਕਹਿੰਦਾ ਵੀ ਲੰਚ 12:40 ਤੋਂ ਲੈ ਕੇ 2:40 ਦੀ ਫੇਰ ਨਹੀਂ ਦਿਖਾਈ ਕਹਿੰਦਾ ਇਹ ਕੋਈ 12 ਵਜੇ ਮੈਂ ਬੈਂਕ ਪਹੁੰਚਿਆ ਤਾ 12 ਖੜੀ ਬਸ ਮੈਂ ਮਰੀਜ਼ ਕੋ ਗਿਆ ਤਾ ਜੀ ਬਸ ਮਰੀਜ਼ ਨੇ ਫਿਰ ਵੀਡੀਓ ਦਿਖਾਈ ਤੀ ਉਹ ਮੇਰੇ ਆਪ ਸਮਝ ਵੀ ਨਾ ਆਈ ਫਿਰ ਉਹ ਕਹਿੰਦਾ ਵੀ ਤੁਸੀਂ 4 ਵਜੇ ਆਏ ਹੋ ਫਿਰ 4 ਵਜੇ ਮੁੰਡਾ ਗਿਆ ਤਾ ਜੀ ਫਿਰ ਉੱਥੇ 13 ਮਿੰਟ ਦੀ ਵੀਡੀਓ ਕਹਿੰਦਾ ਮੁੰਡਾ ਕਹਿੰਦਾ ਵੀ ਦਿਖਾਈ ਨਹੀਂ ਫਿਰ ਉਹ ਤੋਂ ਬਾਅਦ ਕਹਿੰਦਾ ਵੀ ਲੰਚ 12:40 ਤੋਂ ਲੈ ਕੇ 2:40 ਦੀ ਫੇਰ ਨਹੀਂ ਦਿਖਾਈ ਕਹਿੰਦਾ ਕੈਸੇ ਇਹ ਕੋਈ 12 ਵਜੇ ਮੈਂ ਬੈਂਕ ਪਹੁੰਚਿਆ ਤਾ 12 ਬਸ ਦਿਖਾਈ ਹੈ ਜਿਹੜੀ ਥੋੜ੍ਹੀ ਦਿਖਾਈ ਹੈ ਪਰ ਉਹ ਮੇਰੀ ਕਾਫੀ ਦਿਖਾਈ ਨਹੀਂ ਹੈ ਮੁੰਡਾ ਕਹਿੰਦਾ 13 ਮਿੰਟ ਦੀ ਵੀਡੀਓ ਨਹੀਂ ਦਿਖਾਈ ਮੈਨੂੰ ਤਾਂ ਕੈਮਰੇ ਦਿਖੀ ਨਹੀਂ ਮੁੰਡਾ 13 ਮਿੰਟ ਆਪਣਾ ਮੁੰਡਾ ਕਹਿੰਦਾ 13 ਮਿੰਟ ਦੀ ਵੀਡੀਓ ਨਹੀਂ ਦਿਖਾਈ ਕਰੀ ਹੋਈ ਰਿਪੋਰਟ ਕਰੀ ਹੋਈ ਤੀ ਉਦਣ ਦੀ ਜੀ 31 ਤੋਂ ਅਜੇ ਤੱਕ ਤਾਂ ਪੁਲਿਸ ਕਹਿੰਦੇ ਵੀ ਅਸੀਂ ਕਿਹਾ ਜਾ ਕੇ ਤਾਂ ਆਏ ਹਾਂ ਕਹਿੰਦੇ ਵੀ ਉਹਨੇ ਕਿਹਾ ਵੀ ਸਾਨੂੰ ਉਹਦੀ ਰਿਕਾਰਡਿੰਗ ਦੇ ਸਾਨੂੰ ਤਕਰੀਬਨ ਕਈ ਸਾਲ ਹੋ ਗਏ ਜਦੋਂ ਇੱਧਰ ਬੈਂਕ ਤਾਂ ਨਾ ਮੇਰੇ 30,000 ਰੁਪਇਆ ਉੱਥੇ ਇਹਨਾਂ ਨੇ ਚੋਰੀ ਕਰ ਲਿਆ ਤਾਂ ਇੱਦਾਂ ਹੀ ਮੇਰੇ ਉੱਧਰ ਬੈਠੇ ਤੇ ਸੀਟ 'ਤੇ ਉੱਥੇ ਚੱਕ ਹੈ ਲੰਘੇ ਫਿਰ ਮੈਂ ਮੈਨੇਜਰ ਨੂੰ ਕਿਹਾ ਮੈਨੇਜਰ ਸਾਹਿਬ ਨੂੰ ਦੱਸਿਆ ਵੀ ਇੱਦਾਂ ਦਾ ਗੱਲ ਹੋਊਗੀ ਉਹ ਕਹਿੰਦੇ ਹੁਣ ਸਾਡੇ ਤਾਂ ਕੈਮਰੇ ਸਹੀ ਚੱਲ ਨਹੀਂ ਰਹੇ ਇੱਕ ਅੱਧਾ ਦਿਖਾਇਆ ਉਹਦੇ ਵਿੱਚ ਕੁਛ ਦਿਖਿਆ ਨਹੀਂ ਹੈ ਉਹਦੇ ਬਾਅਦ ਇਹਨਾਂ ਨੇ ਕੁਛ ਕਾਰਵਾਈ ਨਹੀਂ ਕਰੀ ਉਹ ਫਿਰ ਉਸ ਤੋਂ ਬਾਅਦ ਫੜੀ ਉਹ ਮਿਹਰਬਾਨੀ ਹੋਈ ਜਿਹੜੀ ਤੁਸੀਂ ਉਹ ਪੈਸੇ ਦਵਾ ਦਿੱਤੇ ਸਰ ਚੰਡੀਗੜ੍ਹ ਅਤੇ ਨਿਊ ਚੰਡੀਗੜ੍ਹ ਦੇ ਵਿਚਕਾਰ ਪੈਂਦੇ ਮੁੱਖ ਕਸਬਾ ਮੁੱਲਾਪੁਰ ਗਰੀਬ ਦਾ ਜੋ ਹਮੇਸ਼ਾ ਹੀ ਬੁਨਿਆਦੀ ਸਹੂਲਤਾਂ ਤੋਂ ਸੱਖਣਾ ਹੋਣ ਕਾਰਨ ਸੁਰਖੀਆਂ ਬਣਦਾ ਰਿਹਾ ਹੈ ਇਸ ਦੇ ਸੰਬੰਧੀ ਮੁੱਲਾ ਗਰੀਬ ਦਾਸ ਦੀ ਸ਼ਖਸੀਅਤ ਸ੍ਰੀ ਅਰਵਿੰਦ ਪੁਰੀ ਨੇ ਕਿਹਾ ਕਿ ਇੱਥੇ ਦੇ ਖਾਸ ਕਰ ਪਾਣੀ ਦੀ ਨਿਕਾਸੀ ਦਾ ਮਸਲਾ ਥਾਂ ਥਾਂ ਕੂੜੇ ਕਰਕਟ ਦੇ ਢੇਰ ਲੱਗੇ ਹੋਣ ਕਾਰਨ ਲੋਕਾਂ ਨੂੰ ਬੜੀ ਮੁਸ਼ਕਲ ਆ ਰਹੀ ਹੈ ਇਸ ਲਈ ਇਸ ਨੂੰ ਨਗਰ ਪੰਚਾਇਤ ਦਾ ਦਰਜਾ ਦਿੱਤਾ ਜਾਵੇ ਤਾਂ ਕਿ ਕਸਬੇ ਦਾ ਸੁਧਾਰ ਹੋ ਸਕੇ ਇਸੇ ਤਰ੍ਹਾਂ ਬਲਾਕ ਵਿਖੇ ਗੱਡੀਆਂ ਦੀ ਅੰਜਣਾਂ ਦੇ ਸੁਰੱਖਿਅਤ ਦੇ ਲਈ ਕਾਰਬਨ ਮਸ਼ੀਨ ਜੋ ਲਗਾਈ ਗਈ ਹੈ ਡਾਕਟਰ ਗੁਰਜੀਤ ਸਿੰਘ ਵੱਲੋਂ ਬਹੁਤ ਖਿੱਚ ਦਾ ਕੇਂਦਰ ਬਣੀ ਹੋਈ ਹੈ ਨਵੀਂ ਆਈ ਮਸ਼ੀਨ ਦੇ ਰਾਹੀਂ ਜੋ ਲੋਕ ਗੱਡੀਆਂ ਲੈ ਕੇ ਆ ਰਹੇ ਨੇ ਅਤੇ ਉਸਦੇ ਸਫਾਈ ਤੋਂ ਬਾਅਦ ਜਦੋਂ ਅੱਗੇ ਉਹ ਦੇਖਦੇ ਨੇ ਕਿ ਇਸ ਦੇ ਨਾਲ ਕਿੰਨਾ ਹੀ ਇੰਜਣ ਨੂੰ ਬਲ ਮਿਲਦਾ ਹੈ ਪਿਕਅਪ ਵੱਧ ਰਹੀ ਹੈ ਅਤੇ ਲੋਕ ਧੜਾ ਧੜ ਉਸ ਦੁਕਾਨ 'ਤੇ ਆਉਣੇ ਸ਼ੁਰੂ ਹੋ ਗਏ ਨੇ ਇਹ ਨਵਾਂ ਬਿਜ਼ਨਸ ਨੌਜਵਾਨਾਂ ਦੇ ਲਈ ਰੁਜ਼ਗਾਰ ਦਾ ਸਾਧਨ ਪੈਦਾ ਕਰੇਗਾ ਆਖਰ ਦੇ ਵਿੱਚ ਖਾਲਸਾ TV ਚੈਨਲ ਦੀ ਪਿੰਡ ਬਜੀਤਪੁਰ ਵਿਖੇ ਜੋ ਦਫ਼ਤਰ ਖੋਲ੍ਹਿਆ ਗਿਆ ਹੈ ਜਿਸ ਦੇ ਵਿੱਚ ਉਦਘਾਟਨ ਦੇ ਮੌਕੇ ਸਮੁੱਚੀਆਂ ਧਾਰਮਿਕ ਸਮਾਜ ਸੇਵੀ ਰਾਜਨੀਤਿਕ ਸ਼ਖਸੀਅਤਾਂ ਇਲਾਕਾ ਵਾਸੀਆਂ ਨੇ ਪੰਚਾਂ ਸਰਪੰਚਾਂ ਅਤੇ ਹੋਰ ਅਹੁਦੇਦਾਰਾਂ ਅਤੇ ਅਨੇਕਾਂ ਸੰਗਤਾਂ ਨੇ ਪਹੁੰਚ ਕੇ ਹਿੱਸਾ ਲਿਆ ਅਤੇ ਗੁਰਬਾਣੀ ਪਾਠ ਮੌਕੇ ਆਪਣੀਆਂ ਹਾਜ਼ਰੀਆਂ ਭਰੀਆਂ ਅਤੇ ਆਸ਼ੀਰਵਾਦ ਦਿੱਤਾ ਕਿ ਇਹ ਚੈਨਲ ਜੋ ਹਮੇਸ਼ਾ ਹੀ ਇਲਾਕੇ ਦੀ ਆਵਾਜ਼ ਬਣਦਾ ਹੈ ਉਹ ਹੋਰ ਵੀ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਜਿਸ ਦੇ ਲਈ ਅਸੀਂ ਇਲਾਕਾ ਵਾਸੀਆਂ ਦਾ ਆਪਣੀ ਟੀਮ ਵੱਲੋਂ ਧੰਨਵਾਦ ਕਰਦੇ ਹਾਂ ਤੁਹਾਡੇ ਸਾਰਿਆਂ ਦੇ ਨਾਲ ਸਾਡੀ ਪੂਰੀ ਟੀਮ ਹਮੇਸ਼ਾ ਹੀ ਕਿਸੇ ਵੀ ਮਸਲੇ ਨੂੰ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੈ ਰਵਿੰਦਰ ਸਿੰਘ ਬਜੀਦਵਰ ਕਮਲਜੀਤ ਸਿੰਘ ਖਾਲਸਾ ਜਿੰਨੇ ਵੀ ਮੇਰੇ ਹੋਰ ਸਹਿਯੋਗੀ ਨੇ ਸਾਡੇ ਖਾਲਸਾ TV ਚੈਨਲ ਦੀ ਪੂਰੀ ਟੀਮ ਉਹਨਾਂ ਸਾਰਿਆਂ ਦੇ ਵੱਲੋਂ ਤੁਹਾਨੂੰ ਵਿਸ਼ਵਾਸ ਵੀ ਦਿਵਾਉਂਦੇ ਹਾਂ ਅਤੇ ਹਮੇਸ਼ਾ ਹੀ ਇਲਾਕੇ ਦੀਆਂ ਜੋ ਵੀ ਸਮੱਸਿਆਵਾਂ ਨੇ ਜਾਂ ਹੋਰ ਗਤੀਵਿਧੀਆਂ ਨੇ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਹਾਂਗੇ ਧੰਨਵਾਦ ਜੀ ਅੱਜ ਦੀਆਂ ਖਬਰਾਂ ਸੁਣਨ ਦੇ ਲਈ ਖਾਲਸਾ TV ਚੈਨਲ ਨਿਊ ਚੰਡੀਗੜ੍ਹ